अस्सलाम वालेकुम दोस्तों, मैं मोहम्मद आदिल, तुसी देख रहे हो मेरा चैनल फ्लाई विद फैलकोन। दोस्तों, अज का जरा टाइम चल रहा, हर एक बंदा हर टाइम परेशान है। जेड़े इंसान नाल तुसी बैठ जो, तुसी एक परेशानी सुना के देखो जो 100 सुनाने तैयार है, और जो तुसी ओदियां परेशानियां सुनोगे तुहानू ये लगना मेरी परेशानी बहुत छोटी जी है, ये बहुत ज़्यादा परेशान है। दोस्तों, इन परेशानियों का रीज़न की है? ये परेशानियां आंदियां कातों, ये परेशानियां असं खुद पैदा करते हैं। ये परेशानियां कोई अल्लाह ने नहीं भेजियां, मनिया कि कुछ कुदरती होंगे, लेकिन मोस्टली परेशानियां असं खुद पैदा करते हैं अपनी लालच के नाल, अपनी ख्वाहिशात के नाल। असं अपनी ख्वाहिशात वधाते जाने जो ख्वाहिशात ज़्यादा हो जाएं वो पूरिया नहीं हो पाया तो उदो असं परेशान हो जाने, या असं जो ख्वाब देखते हैं वह अपनी हैसियत तो बहुत ज़्यादा बड़े देखते हैं, और फिर उन्होंने पूरे करने कोई भी रास्ता अपनाने, लीगल या इलीगल, सीधा रास्ता या उल्टा रास्ता, वो अपना के असं उन्होंने पूरा तो कर लें। वक्ती तौर वो पूरिया भी हो जाएं, लेकिन पूरिया होने तो बाद साढ़े लिए तकलीफ का बायस बन जाए, परेशानी का बायस बन जाए। एक बंदा सीगा, वो बहुत परेशान रहता सी, उदियाँ परेशानियाँ खत्म होने का नाम नहीं सी लैंदियाँ, वो बहुत ज़्यादा ही परेशान रहता सी। उन्हें अपने दोस्त नाल जिक्र किया, उन्हें कहा यार मैं इदा इदा बहुत परेशान रहना, मेरिया परेशानियां खत्म ही नहीं होंदिया, मैं परेशानियां नूं किदां खत्म कर सकदा, कोई तरीका मेरे को नहीं, जिहड़ा मैनूं कोई समझ नहीं आ रही, मैं किदां इन्हां परेशानियां तों छुटकारा पावां। वो दोस्त उन्हें कहिंदा कि परेशानियां तेरियां जिहड़ियां वह है तो जैनुअन आ, लेकिन इन्हां दा हल एक बाबा उहदे कोल जाके कुछ दिन उहदे कोल रह, उहदी खिदमत कर, अपने वक्त का इंतजार कर। उहदे कोल रश बहुत ज़्यादा हुंदा, लेकिन जदों तेरा नंबर आ गया इंशाल्लाह तेरिया परेशानियों का हल जरूर हो जाए। वह बंदा चला जाता बाबे दे कोल, जाके देखता बाबे कोल बहुत रश आ, नंबर बाय नंबर लोग जा रहे होंगे, वेट करता, दो दिन लग जाते होंगे उहदा नंबर आने तक। जो नंबर आता वह बाबे कोल जाता, कहिंदा बाबा जी मैं बहुत परेशान हाँ, मैंने बहुत परेशानी है, मेरी जान नहीं चल रही। बाबा कहिंदा बच्चा तेरिया परेशानियों का एक हल मेरे को है। वह बंदा कहिंदा दसो जी हल कोई है तो मैं उहदे लई आया। बाबा कहिंदा उन्हां दा हल ये आ कि तू इत्थों हुण निकल, अपने घर वल जा, सारा रास्ता अपने दिल विच ये कहिंदा जा मैं सुखी हाँ, मैं बिल्कुल खुश हाँ, मैं सुखी हाँ, मैं बिल्कुल खुश हाँ। एक वजीफा, ये वजीफा करदा जा, अपने घर तक चला जा। तो बंदा कहिंदा बाबा ये कि वड्डी गल आ, ये किहड़े कोई वजीफा, ये तो आम गल आ, ये कहण नाल की फर्क पाऊ। बाबा कहिंदा तू पहले भी बहुत कुछ किया ना, तीन दिन वजीफा करके देख ला, तीन दिनों बाद वापस आएंगे। वो बंदा कहिंदा ठीक है, जिते इन्नी जिंदगी गुजारी, इन्निया परेशानियां दे दिन गुजारे, तीन दिन ट्राई कर लैने। वो बंदा चला जाता, थोड़ा जा तुरदा, बाबा उन्हें फिर पिछों आवाज़ दिंदा। बाबा कहिंदा लेकिन एक शर्त आ, बांदर का ख्याल अपने ज़हन च आउण नहीं देना, बांदर दे बारे सोचना नहीं। दूसरा, ये जिहड़ा वजीफा दस्या, ये दिल ही दिल दे विच करना, ये उच्ची नहीं बोलना, किसी तीसरे बंदे नूं ना सुना, मेरे और तेरे दरम्यान ही गल। वो बंदा कहिंदा ठीक आ। वो बंदा निकलदा, थोड़ा जा अगे जांदा, उहदे दिमाग विच बांदर दा ख्याल आउंदा। वह बंदा बड़ा परेशान हुंदा, ख्याल आउंदा उस टाइम चला जाता, लेकिन वह बंदा परेशान हुंदा, यानी क्यों मेरे ज़हन विच बांदर दा ख्याल आया, मैं कभी भी बांदर दे बारे नहीं सोचा। थोड़ा जा अगे जाता, वह देखता टहनिया दरख्तों दियां दे उत्ते ना बांदर जड़े झूले लै रहे होंगे, लमक रहे होंगे। तुहानू पता बांदर एक दरख्त तो दूसरे दे छलांग मार के जा रहे, वह बड़ा परेशान हुंदा। वह कहिंदा मैं कभी बांदर इत्थे नहीं देखे, अज बांदर भी इत्थे आ गए। खैर, वो चलता चलता अपने घर अगे पहुँचता, उत्ते एक बंदा मदारी वाला बंदर लैके तो मदारी करा रहा हुंदा। वो बड़ा हैरान हुंदा, लेकिन वो तुहानू देखना ही पैंदा, जारी गल आ, अखां दे अगे कोई चीज़ आ उहनू देखना ना, वो देख के अपने घर चला जांदा, जाके लेट जांदा, लेकिन सारी रात उहनू नींद नहीं आउंदी। वो यही सोचता रहिंदा, ये बंदर जिहड़ा सी कित्थों आया, मेरे ज़हन विच बंदर क्यों आया, और जिहड़े बंदर रास्ते दे विच टहिणियां ते लटक रहे सी, वो बंदर कित्थों आए। अगले दिन सुबह सुबह उठता, वो जा फिर बाबे कोल पहुँचता। बाबा सुबह सुबह जरा वेला हुंदा, इहदा नंबर लग जाता, जाके कहिंदा बाबा जी मैं बड़ा परेशान। बाबा जी कहिंदे जी की होया हुण? कहिंदा परेशानी ये आ, तुसीं मैनूं कहा कि तीन दिन वजीफा करना, मैं एक दिन यह वजीफा करता गया, मैं अपने दिल में सोचता गया या वजीफा करता गया कि मैं खुश हाँ, मैं सुखी हाँ, मैं बहुत खुश हाँ, मैं सही हाँ, लेकिन मैं जिदा ही तो निकलिया कभी मैं बंदर देखा नहीं, कभी बंदर के बारे सोचा नहीं, मैं जो ही इतों निकलिया सामने एक बंदर नज़र आया,
ਥੋੜ੍ਹਾ ਜਿਹਾ ਅੱਗੇ ਗਿਆ, ਹੋਰ ਬਾਂਦਰ ਨਜ਼ਰ ਆਏ, ਥੋੜ੍ਹਾ ਜਿਹਾ ਅੱਗੇ ਗਿਆ, ਇੱਕ ਬਾਂਦਰ ਆਪਣਾ ਘਰ ਦੇ ਅੱਗੇ ਮਦਾਰੀ ਵਾਲਾ ਬਾਂਦਰ ਲੈ ਕੇ ਬੈਠਾ, ਫਿਰ ਬਾਂਦਰ ਦੇਖਿਆ, ਇਹ ਕੀ ਚੱਕਰ ਆ? ਬਾਬਾ ਜੀ ਮੁਸਕਰਾਉਂਦੇ ਆ, ਫਿਰ ਬਾਬਾ ਜੀ ਉਹਨੂੰ ਕਹਿੰਦੇ ਕਿ ਇਹਦਾ ਚੱਕਰ ਬੜਾ ਆਸਾਨ ਜਿਹਾ ਵਾ। ਅਸਲ 'ਚ ਹੁੰਦਾ ਕੀ ਆ, ਅਸੀਂ ਜਿਹੜੀਆਂ ਟੈਨਸ਼ਨਾਂ ਵਾਂ, ਜਿਹੜੀਆਂ ਪਰੇਸ਼ਾਨੀਆਂ ਵਾਂ, ਉਹਨਾਂ ਨੂੰ ਆਪਣੇ ਉੱਪਰ ਇੰਨਾ ਹਾਵੀ ਕੀਤਾ ਹੋਇਆ ਵਾ, ਇੰਨਾ ਉਹਨਾਂ ਨੂੰ ਆਪਣੇ ਉੱਪਰ ਵਜ਼ਨੀ ਕੀਤਾ ਹੋਇਆ ਵਾ ਕਿ ਸਾਨੂੰ ਆਸ ਪਾਸ ਦੇ ਲੋਕ, ਆਸ ਪਾਸ ਦੀਆਂ ਓਪਰਚੁਨਿਟੀਜ਼ ਜਿਹੜੀਆਂ ਉਹ ਨਜ਼ਰ ਹੀ ਨਹੀਂ ਆਉਂਦੀਆਂ। ਸਾਡੇ ਕੋਲ ਦਿਨ ਵਿੱਚ ਇੱਦਾਂ ਦੀਆਂ ਕਾਫੀ ਓਪਰਚੁਨਿਟੀਜ਼ ਆਉਂਦੀਆਂ ਜਿਹੜੀਆਂ ਸਾਡੀ ਜ਼ਿੰਦਗੀ ਬਦਲ ਸਕਦੀਆਂ, ਜਿਹੜੀਆਂ ਸਾਡੇ ਲਈ ਕੁਛ ਖੁਸ਼ੀ ਬਣਾ ਸਕਦੀਆਂ। ਸਾਡੇ ਕੋਲ ਇੱਦਾਂ ਦੀਆਂ ਬਹੁਤ ਸਾਰੀਆਂ ਓਪਰਚੁਨਿਟੀਜ਼ ਆਉਂਦੀਆਂ ਜਿਹਦੇ ਨਾਲ ਅਸੀਂ ਖੁਸ਼ ਹੋ ਸਕਦੇ ਹਾਂ, ਆਪਣੀ ਲਾਈਫ ਖੁਸ਼ੀ ਖੁਸ਼ੀ ਗੁਜ਼ਾਰ ਸਕਦੇ ਹਾਂ। ਉਹਦੇ ਮਿਸਾਲ ਜ਼ਰੂਰੀ ਪੈਸਾ ਨਹੀਂ, ਮਿਸਾਲ ਆ ਤੁਹਾਡੇ ਦਰਮਿਆਨ ਇੱਦਾਂ ਦੇ ਲੋਕ ਆਉਂਦੇ ਆ ਜਿਨ੍ਹਾਂ ਨਾਲ ਤੁਹਾਨੂੰ ਖੁਸ਼ੀ ਮਿਲ ਸਕਦੀ ਆ, ਕੋਈ ਇੱਦਾਂ ਦੀ ਚੀਜ਼ ਆ ਜਿਹਦੇ ਨਾਲ ਤੁਹਾਨੂੰ ਖੁਸ਼ੀ ਮਿਲ ਸਕਦੀ ਆ, ਲੇਕਿਨ ਅਸੀਂ ਉਹਨਾਂ ਨੂੰ ਦੇਖਦੇ ਨਹੀਂ। ਇਹ ਬਾਂਦਰ ਜਿਹੜੇ ਆ, ਇਹ ਹਰ ਰੋਜ਼ ਉਸੇ ਜਗ੍ਹਾ 'ਤੇ ਹੁੰਦੇ ਆ, ਉੱਥੋਂ ਹੀ ਦਰੱਖਤਾਂ ਦੇ ਉੱਤੇ ਜੰਪ ਵੀ ਕਰ ਰਹੇ ਹੁੰਦੇ ਆ। ਇਹ ਬਾਂਦਰ ਤੇਰੇ ਇਲਾਕੇ ਦੇ ਵਿੱਚ ਵੀ ਲੋਕ ਲੈ ਕੇ ਫਿਰ ਰਹੇ ਹੋਣੇ ਆ, ਤੂੰ ਹਰ ਰੋਜ਼ ਇਹਨਾਂ ਨੂੰ ਦੇਖਦਾ ਹੋਣਾ, ਲੇਕਿਨ ਤੇਰੀਆਂ ਪਰੇਸ਼ਾਨੀਆਂ ਨੇ ਤੇਰਾ ਦਿਮਾਗ ਇੰਨਾ ਬੰਦ ਕੀਤਾ ਹੁੰਦਾ ਕਿ ਤੈਨੂੰ ਪਤਾ ਹੀ ਨਹੀਂ ਚੱਲਦਾ ਉੱਥੇ ਬਾਂਦਰ ਆ। ਤੈਨੂੰ ਇਹ ਵਜ਼ੀਫਾ ਦੱਸਣ ਦਾ ਮਕਸਦ ਇਹ ਨਹੀਂ ਸੀ ਕਿ ਵਜ਼ੀਫੇ ਨਾਲ ਤੇਰੇ ਕੋਈ ਮਸਲਾ ਹੱਲ ਹੋ ਜਾਣਾ, ਲੇਕਿਨ ਮੈਂ ਸਿਰਫ ਇਹ ਜਾਣਨਾ ਚਾਹੁੰਦਾ ਸੀਗਾ ਕਿ ਮੈਂ ਤੂੰ ਇਹ ਵਜ਼ੀਫਾ ਕਰਦੇ ਕਰਦੇ, ਪਹਿਲੀ ਗੱਲ ਤੂੰ ਇਹ ਵਜ਼ੀਫਾ ਕਰਦੇ ਕਰਦੇ ਆਪਣੇ ਅੰਦਰ ਆਪਣੇ ਆਪ ਨੂੰ ਕਿੰਨਾ ਖੁਸ਼ ਦੇਖਦਾ। ਉਹਨੇ ਕਿਹਾ ਬਾਬਾ ਜੀ ਇਹਦੇ ਨਾਲ ਤਾਂ ਮੈਨੂੰ ਕੋਈ ਖਾਸ ਖੁਸ਼ੀ ਨਹੀਂ ਮਿਲੀ। ਬਾਬਾ ਜੀ ਨੇ ਕਿਹਾ ਬਿਲਕੁਲ ਠੀਕ ਆ। ਦੂਸਰਾ, ਮੈਂ ਜਿਹੜਾ ਤੈਨੂੰ ਬਾਂਦਰ ਵਾਲਾ ਕਿਹਾ ਸੀ ਉਹ ਇਹਦੀ ਵਜ੍ਹਾ ਤੋਂ ਕਿਹਾ ਸੀਗਾ ਕਿ ਮੈਂ ਦੇਖਾਂ ਜਦੋਂ ਤੂੰ ਇਹ ਸੋਚ ਰਿਹਾ ਵਾਂ ਕਿ ਮੈਂ ਸੁਖੀ ਹਾਂ, ਮੈਂ ਖੁਸ਼ ਹਾਂ, ਬੇਸ਼ੱਕ ਤੂੰ ਨਹੀਂ ਗਾ, ਲੇਕਿਨ ਉਸ ਟਾਈਮ ਓਪਰਚੁਨਿਟੀਜ਼ ਜਿਹੜੀਆਂ ਉਹਨਾਂ ਨੂੰ ਤੂੰ ਕਿੰਨਾ ਕੁ ਦੇਖਦਾ। ਸਭ ਤੋਂ ਬੜੀ ਗੱਲ ਇਹ ਆ ਕਿ ਹਰ ਰੋਜ਼ ਸਾਡੇ ਸਾਹਮਣੇ ਬਹੁਤ ਸਾਰੀਆਂ ਓਪਰਚੁਨਿਟੀਜ਼ ਆਉਂਦੀਆਂ, ਬਹੁਤ ਸਾਰੇ ਮੌਕੇ ਆਉਂਦੇ ਆ ਜਿਨ੍ਹਾਂ ਨਾਲ ਅਸੀਂ ਖੁਸ਼ ਹੋ ਸਕਦੇ ਹਾਂ, ਆਪਣਾ ਕੁਛ ਵਕਤ ਖੁਸ਼ੀ ਖੁਸ਼ੀ ਗੁਜ਼ਾਰ ਸਕਦੇ ਹਾਂ, ਆਪਣੀਆਂ ਪਰੇਸ਼ਾਨੀਆਂ ਨੂੰ ਭੁਲਾ ਕੇ ਆਪਣੀ ਜ਼ਿੰਦਗੀ ਖੁਸ਼ੀ ਖੁਸ਼ੀ ਗੁਜ਼ਾਰ ਸਕਦੇ ਹਾਂ। ਲੇਕਿਨ ਬਸ ਅਸੀਂ ਆ ਜਾ ਕੇ ਉਹਨਾਂ ਨੂੰ ਆਪਣੇ ਦਿਲ ਵਿੱਚ ਇੰਨੀ ਜਗ੍ਹਾ ਦਿੱਤੀ ਹੁੰਦੀ ਆ ਕਿ ਅਸੀਂ ਉਹਨਾਂ ਦੇ ਨਾਲ ਬਿਲਕੁਲ ਜ਼ਿੰਦਗੀ ਗੁਜ਼ਾਰਨਾ ਸਿੱਖ ਚੁੱਕੇ ਹੁੰਦੇ ਹਾਂ। ਬਾਬਾ ਜੀ ਨੇ ਕਿਹਾ ਜਾ ਕੇ ਘਰ ਆਪਣੇ ਫ੍ਰੀ ਥੋੜ੍ਹਾ ਟਾਈਮ ਦੇ, ਬੈਠ, ਸੋਚ ਕਿਹੜੀਆਂ ਕਿਹੜੀਆਂ ਤੇਰੇ ਆਸ ਪਾਸ ਚੀਜ਼ਾਂ ਵਾ ਜਿਹੜੀਆਂ ਤੈਨੂੰ ਖੁਸ਼ੀ ਦੇ ਸਕਦੀਆਂ। ਬਹੁਤ ਸਾਰੇ ਮੌਕੇ ਮਿਲਣਗੇ, ਬਹੁਤ ਸਾਰੇ ਪ੍ਰੋਬਲਮਸ ਦੇ ਸੋਲੂਸ਼ਨ ਮਿਲਣਗੇ। ਦੋਸਤੋ, ਇਹਦੇ 'ਚੋਂ ਸਬਕ ਇਹ ਮਿਲਦਾ ਕਿ ਜਦੋਂ ਬਹੁਤ ਸਾਰੀਆਂ ਪ੍ਰੋਬਲਮਸ ਹੋਣ, ਉਹਨਾਂ ਨੂੰ ਸੋਲਵ ਕਰਨ ਲਈ ਆਪਣੇ ਆਸ ਪਾਸ ਸੋਲੂਸ਼ਨ ਲੱਭੋ। ਦੋ ਤਰੀਕੇ ਹੁੰਦੇ ਆ, ਹਰ ਚੀਜ਼ ਦੇ ਦੋ ਪਹਿਲੂ ਹੁੰਦੇ, ਇੱਕ ਪੋਜ਼ਿਟਿਵ, ਇੱਕ ਨੈਗੇਟਿਵ। ਅਗਰ ਕੋਈ ਵੀ ਚੀਜ਼ ਆ ਉਹਨੂੰ ਅਗਰ ਤੁਸੀਂ ਪੋਜ਼ਿਟਿਵ ਤਰੀਕੇ ਨਾਲ ਦੇਖਦੇ ਹੋ, ਤੁਹਾਡੇ ਲਈ ਕੋਈ ਨਾ ਕੋਈ ਆਸਾਨੀ ਪੈਦਾ ਕਰੂਗੀ, ਤੁਹਾਡੇ ਲਈ ਆਟੋਮੈਟਿਕ ਉਹਦਾ ਸੋਲੂਸ਼ਨ, ਉਹਦਾ ਹੱਲ ਮਿਲੂਗਾ। ਲੇਕਿਨ ਅਗਰ ਉਸੀ ਚੀਜ਼ ਨੂੰ ਤੁਸੀਂ ਨੈਗੇਟਿਵ ਤਰੀਕੇ ਨਾਲ ਦੇਖੋਗੇ, ਉਹਦਾ ਸੋਲੂਸ਼ਨ ਹੀ ਹੈ ਨਹੀਂ ਗਾ, ਉਹਦਾ ਕੋਈ ਹੱਲ ਹੈ ਨਹੀਂ ਗਾ, ਉਹ ਸਿਰਫ ਔਰ ਸਿਰਫ ਤੁਹਾਡੇ ਜ਼ਿਹਨ 'ਤੇ ਦਬਾਅ ਬਣਾਉਂਗੀ, ਤੁਹਾਡੇ ਦਿਲ 'ਤੇ ਭਾਰ ਬਣਾਉਂਗੀ, ਜਿਹੜਾ ਪਰੇਸ਼ਾਨੀਆਂ ਦੇ ਢੇਰ ਬਣਾ ਦੂਗੀ, ਅੱਗੇ ਜਾ ਕੇ ਤੁਹਾਨੂੰ ਚੱਲਣਾ ਮੁਸ਼ਕਿਲ ਹੋ ਜੂਗਾ। ਅੱਲਾ ਮਾਫ਼ ਕਰੇ, ਕੁਛ ਲੋਕ ਪਰੇਸ਼ਾਨੀਆਂ ਨਾਲ ਖੁਦਕੁਸ਼ੀ ਕਰ ਲੈਂਦੇ ਆ, ਡਿਪਰੈਸ਼ਨ 'ਚ ਚਲੇ ਜਾਂਦੇ ਆ। ਉਹ ਇਹਦਾ ਕਰਕੇ ਹੀ ਸਭ ਕੁਛ ਹੁੰਦਾ ਵਾ ਕਿ ਅਸੀਂ ਪਰੇਸ਼ਾਨੀਆਂ ਨੂੰ ਮੈਨੇਜ ਕਰਨਾ ਨਹੀਂ ਜਾਣਦੇ, ਦੂਸਰਾ ਅਸੀਂ ਪਰੇਸ਼ਾਨੀਆਂ 'ਚੋਂ ਸੋਲੂਸ਼ਨ ਨਹੀਂ ਲੱਭਦੇ। ਅਸੀਂ ਬਸ ਇਹ ਸੋਚਦੇ ਹਾਂ ਕਿ ਪਰੇਸ਼ਾਨੀਆਂ ਠੀਕ ਆ ਜੀ, ਅੱਲਾ ਨੇ ਦਿੱਤੀ ਆ ਪਰੇਸ਼ਾਨੀਆਂ, ਮਾਲਕ ਨੇ ਦਿੱਤੀ ਆ, ਦੇਖਾਂਗੇ ਇਹਦਾ ਸੋਲੂਸ਼ਨ ਕੋਈ ਮਾਲਕ ਕੱਢੂਗਾ। ਦੋਸਤੋ, ਮਾਲਕ ਨੇ ਸਾਨੂੰ ਦਿਮਾਗ ਦਿੱਤਾ, ਸੋਚਣ ਦੀ ਤਾਕਤ ਦਿੱਤੀ, ਉਹ ਇਹਦੇ ਲਈ ਦਿੱਤੀ ਕਿ ਅਗਰ ਕੋਈ ਵੀ ਪਰੇਸ਼ਾਨੀ ਆਉਂਦੀ ਆ, ਅਸੀਂ ਉਹਨੂੰ ਅਸੀਂ ਉਹਦਾ ਸੋਲੂਸ਼ਨ ਲੱਭੀਏ, ਉਹਨੂੰ ਸੋਲਵ ਕਿੱਦਾਂ ਕਰਨਾ ਉਹਦਾ ਤਰੀਕਾਕਾਰ ਲੱਭੀਏ, ਔਰ ਆਪਣੇ ਆਸ ਪਾਸ ਚੀਜ਼ਾਂ ਦੇ ਵਿੱਚ ਉਹਦਾ ਸੋਲੂਸ਼ਨ ਲੱਭੀਏ। ਇਹ ਨਹੀਂ ਗਾ ਕਿ ਅਗਰ ਮੈਨੂੰ ਇੱਕ ਮਿਸਾਲ ਆ ਕੋਈ ਪਰੇਸ਼ਾਨੀ ਆ, ਮੈਂ ਜਾ ਕੇ ਆਪਣਾ ਰੋਡ 'ਤੇ ਬੈਠ ਕੇ ਰੋਣ ਲੱਗ ਪਾਂ ਕਿ ਮੇਰੀ ਪਰੇਸ਼ਾਨੀ ਆ, ਮੈਨੂੰ ਉਹਦਾ ਸੋਲੂਸ਼ਨ ਦੱਸੋ। ਕੋਈ ਵੀ ਨਹੀਂ ਦੱਸਦਾ ਸੋਲੂਸ਼ਨ, ਕੋਈ ਵੀ ਰੋਂਦੇ ਨੂੰ ਚੁੱਪ ਨਹੀਂ ਕਰਾਉਂਦਾ। ਸੋਲੂਸ਼ਨ ਜਿਹੜਾ ਹੁੰਦਾ ਵਾ ਉਹ ਤੁਸੀਂ ਖੁਦ ਲੱਭਣਾ ਹੁੰਦਾ, ਹਰ ਪਰੇਸ਼ਾਨੀ ਦਾ ਇਲਾਜ ਤੁਹਾਡੇ ਕੋਲ ਆ, ਤੁਸੀਂ ਪਰੇਸ਼ਾਨੀ ਦਾ ਇਲਾਜ ਕਰ ਸਕਦੇ ਹੋ, ਤੁਹਾਡੀ ਪਰੇਸ਼ਾਨੀ ਦਾ ਇਲਾਜ ਕੋਈ ਵੀ ਦੁਨੀਆ 'ਚ ਨਹੀਂ ਕਰ ਸਕਦਾ। ਅਗਰ ਤੁਹਾਡੇ ਸਿਰ 'ਚ ਦਰਦ ਆ, ਤੁਹਾਡੇ ਪੇਟ 'ਚ ਦਰਦ ਆ, ਤੁਹਾਡੀਆਂ ਲੱਤਾਂ ਦੁਖਦੀਆਂ, ਤੁਹਾਡਾ ਹੋਰ ਕੋਈ ਮਸਲਾ, ਉਹਦਾ ਤੁਸੀਂ ਗੋਲੀ ਨਾਲ ਸੋਲੂਸ਼ਨ ਜਿਹੜਾ ਕਰ ਸਕਦੇ ਹਾਂ, ਗੋਲੀ ਖਾਓਗੇ, ਟੈਬਲੇਟ ਲਉਂਗੇ, ਉਹ ਠੀਕ ਹੋ ਜੂਗਾ। ਲੇਕਿਨ ਜਿਹੜੀਆਂ ਪ੍ਰੋਬਲਮਸ ਆ, ਪਰੇਸ਼ਾਨੀਆਂ ਵਾਂ ਤੁਹਾਨੂੰ, ਉਹਦਾ ਸੋਲੂਸ਼ਨ ਦੁਨੀਆ ਵਿੱਚ ਕੋਈ ਵੀ ਬੰਦਾ ਨਹੀਂ ਕਰ ਸਕਦਾ ਸਿਵਾਏ ਤੁਹਾਡੇ ਤੋਂ। ਉਹ ਤੁਹਾਡਾ ਖੁਦ ਉਹ ਪ੍ਰੋਬਲਮਸ ਕ੍ਰੀਏਟ ਵੀ ਖੁਦ ਤੁਸੀਂ ਕੀਤੀਆਂ, ਉਹਦਾ ਸੋਲੂਸ਼ਨ ਵੀ ਤੁਸੀਂ ਕੱਢਣਾ। ਰੀਲ ਦੋਸਤੋ, ਆਪਣੇ ਆਸ ਪਾਸ ਸੋਲੂਸ਼ਨ ਲੱਭਿਆ ਕਰੋ, ਪੋਜ਼ਿਟਿਵ ਰਹੋ ਹਮੇਸ਼ਾ, ਜੋ ਵੀ ਗੱਲ ਹੋਏ ਉਹਨੂੰ ਪੋਜ਼ਿਟਿਵ ਤਰੀਕੇ ਨਾਲ ਦੇਖਿਆ ਕਰੋ। ਇਨਸ਼ਾਅੱਲਾ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਆਸਾਨੀਆਂ ਹੋਣਗੀਆਂ, ਤੁਹਾਡੇ ਲਈ ਵੀ ਆਸਾਨੀਆਂ ਹੋਣਗੀਆਂ, ਔਰ ਜਦੋਂ ਤੁਸੀਂ ਪੋਜ਼ਿਟਿਵ ਰਹੋਗੇ ਆਟੋਮੈਟਿਕ ਲੋਕਾਂ ਲਈ ਵੀ ਆਸਾਨੀਆਂ ਹੋਣਗੀਆਂ। ਉਮੀਦ ਕਰਦਾ ਅੱਜ ਦੀ ਵੀਡੀਓ ਅੱਛੀ ਲੱਗੀ ਹੋਵੇਗੀ। ਅਗਰ ਵੀਡੀਓ ਅੱਛੀ ਲੱਗੀ ਤਾਂ ਕਮੈਂਟਸ ਕਰਕੇ ਜ਼ਰੂਰ ਦੱਸਿਓ। ਇਹਦੇ ਨਾਲ ਹੀ ਮੈਨੂੰ ਦੋ ਇਜਾਜ਼ਤ, ਹਾਜ਼ਰ ਹੋਵਾਂਗੇ ਇੱਕ ਹੋਰ ਵੀਡੀਓ ਦੇ ਨਾਲ। ਅੱਲਾ ਹਾਫਿਜ਼।